किया खराब पंजा दरियावां दा पंजाब कीने किया खराब जाग सारी रात सोचा कदों मिलू इंसाफ वैरियां नाल लड़न नूं असीं हर वेले आ तैयार पर दसो तां सही कदों मिलू इंसाफ सचो सची दसो कदों मिलू इंसाफ पंजाब पंजाबी भाषा अते पंजाबीयत नाल हमेशा ही धक्का हुंदा है ते खास तौर ते जदों सानूं तैयार किया जांदा है किसी फरंट दे उपर लड़न वास्ते किसी भी किस्म की मुसीबत है असीं तैयार हां पर दुख की गल यह है कि साडे अपने लोग साडी पिठ दे विच छुरा मारदे ने पंजाब दे विच खास तौर ते भारत दे विच इही कुछ पंजाबी भाषा नाल वापर रहा पंजाबीयां नाल वापर रहा पंजाब दे नाल वापर रहा गल चाहे उह साडे पुराने इतिहास की होवे जां 84 दे दंगियां की होवे जां पंजाब दे किसी भी किस्से नूं लै लो अज हर एक इंसान पंजाबी भाषा पंजाब पंजाबीयत ते पंजाबीयां दे नाल होए धक्के की गल कर रहा है खास तौर पर पिछे जी तुसीं कैस्टां दे विच भी जिक्र सुनिया होना कि हुण एक जिहड़ा ट्रेंड चेंज हो चुका है अलग ट्रैक बन चुका है साहित्य दे नाल नाल खबरां दे नाल नाल मीडिया दे नाल नाल गायक वीर ने जिहड़े गायक साथी ने उन्होंने भी अपन कैस्टां दे विच कुछ विचार ने जिहड़े तुकां ने कुछ गल्लां ने समाजिक कुरीतियां ने उन्हां दे खिलाफ लिखना शुरू करता है भावें पंजाब दीआं जे असीं समाजिक कुरीतियां दी गल करिए बहुत सारियां कुरीतियां ने इकल्ली इंसाफ दी गल नहीं होर बहुत सारियां गल्लां ने जिहड़ियां पर उह गल्लां कई मंच ने जिहड़े पंजाब दे विच नहीं कीतियां जा सकदियां जिन्हां दे उपर विचार चर्चा करनी नहीं बनदी फिर भी असीं उन्हां विषयां दे उपर चर्चा करन दी कोशिश करांगे इक कैसेट हाल ही दे विच रिलीज़ हुई है पंजाब दे विच किंग पंजाबी भावें इक पहलां कैसेट जिहड़ी हुई थी सिंह इज़ बैटर दैन किंग बब्बू मानण दी जिहदे उपर विचार चर्चा असीं भी कीती सी जिहनूं लै के काफी विवाद जिहड़ा खड़ा होया सीगा हुण फिर इक कैसेट किंग पंजाबी मार्केट दे विच आई है हुण असीं किसी विवाद दे विषय दे उपर गल्लबात नहीं करनी पर गल्लां करनियां जरूरी बनदियां ने जिहड़े सिंगर संजीदगी दे नाल लिखदे ने गाउंदे ने गुरमिंदर गुरी जिन्हां ने पंजाब दे त्रास दी पंजाब दीआं गल्लां पंजाब दीआं पंजाब दे नाल हो रहीआं वधीकियां नूं अपनी कलम दे जरिए उतार के कैसेट दे विच लै के आउंदा है उन्हां कुरीतियां दे विच जां उन्हां दी कलम दे विच किन्नी कुछ चाहिए किस किस्म दीआं गल्लां ने जां उन्हां दा लिखण दा की मकसद सीगा उन्हां दी अपनी किते मनोदशा जिहड़ी किते ਨਾਲ ਹੀ ਤੁਹਾਡਾ ਸਾਰਿਆਂ ਦਾ ਸਵਾਗਤ ਤੇ ਨਾਲ ਹੀ ਗੁਰੂ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਮੇਰੇ ਵੱਲੋਂ ਦੇਸ਼ ਪ੍ਰਦੇਸ਼ ਵਿੱਚ ਬੈਠੇ ਸਾਰੇ ਦਰਸ਼ਕਾਂ ਨੂੰ ਜੋ ਟੀਵੀ ਦੇਖ ਰਹੇ ਨੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਡੀ ਕੈਸੇਟ ਹੈ ਇੱਕ ਇਨਸਾਨ ਦੀ ਹਰ ਇੱਕ ਦੀ ਆਪਣੀ ਜਿਹੜੀ ਸੋਚ ਹੈ ਕਿਸੇ ਤੋਂ ਪ੍ਰਭਾਵਿਤ ਹੋ ਪਹਿਲੀ ਕੈਸੇਟ ਤੋਂ ਪ੍ਰਭਾਵਿਤ ਹੋ ਲੋਕਾਂ ਨੇ ਬਹੁਤ ਸਾਰਾ ਹੁਲਾਸ ਪਿਆਰ ਦਿੱਤਾ ਪਹਿਲੇ ਗੀਤਾਂ ਨੂੰ ਜਿਹੜੇ ਸਮਾਜਿਕ ਕੁਰੀਤੀਆਂ ਦੇ ਖਿਲਾਫ ਸੀਗੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲਿਖਿਆ ਕੀ ਕਾਰਨ ਹੈ ਦੇਖੋ ਜੀ ਮੇਰੀ ਪਹਿਲੀ ਕੈਸੇਟ ਦੇ ਵਿੱਚ ਵੀ ਹਕੀਕਤ ਨੂੰ ਮੈਂ ਗਾਇਆ ਮੈਂ ਕੋਈ ਕਿਸੇ ਹੋਰ ਚੀਜ਼ ਨੂੰ ਨਹੀਂ ਗਾਇਆ ਜੋ ਦੁਨੀਆ ਦੇ ਵਿੱਚ ਘਟਨਾਵਾਂ ਚੰਗੀਆਂ ਖੁਸ਼ੀਆਂ ਮਾੜੀ ਜੋ ਵੀ ਹੋ ਰਿਹਾ ਮੈਂ ਉਹਨਾਂ ਨੂੰ ਲਿਖ ਕੇ ਹਮੇਸ਼ਾ ਗੀਤ ਲਿਖਦਾ ਵਾਂ ਕਿਉਂਕਿ ਉਹੀ ਚੀਜ਼ ਹਮੇਸ਼ਾ ਲਾਈਫ ਟਾਈਮ ਬਣ ਕੇ ਰਹਿੰਦੀ ਹੈ ਜੋ ਸੱਚ ਹੁੰਦੀ ਆ ਕਿਉਂਕਿ ਮੈਂ ਹਮੇਸ਼ਾ ਸੱਚ ਨੂੰ ਲਿਖਿਆ ਸੱਚ ਨੂੰ ਗਾਇਆ ਇਸ ਕੈਸੇਟ ਦੇ ਗੀਤ ਵੀ ਮੇਰੇ ਹਕੀਕਤ ਨੇ ਸਾਡੀਆਂ ਸਮਾਜ ਦੇ ਵਿੱਚ ਜੋ ਤਰੁੱਟੀਆਂ ਨੇ ਜੋ ਸਾਡੀਆਂ ਭਾਵਨਾਵਾਂ ਨੂੰ ਥੱਲੇ ਦਬਾ ਰਹੀਆਂ ਨੇ ਮੈਂ ਉਹਨਾਂ ਚੀਜ਼ਾਂ ਨੂੰ ਉੱਤੇ ਲੈ ਕੇ ਆਇਆ ਪਹਿਲੀਆਂ ਕੈਸਟਾਂ ਜੋ ਹੁਣ ਦੀ ਮੈਂ ਜ਼ਿਕਰ ਕਰ ਰਿਹਾ ਕਿ ਗੁਰੂ ਗੋਬਿੰਦ ਸਿੰਘ ਕੌਮ ਲਈ ਪਰਿਵਾਰ ਨੂੰ ਮਰ ਗਿਆ ਡਰਦਾ ਬਾਬਾ ਲਾਲ ਬੱਤੀ ਗੱਡੀ ਤੋਂ ਉਤਾਰ ਗਿਆ ਸਿਰਫ ਸਿੰਗਰਾਂ ਨੂੰ ਹੁਣ ਬਾਬੇ ਹੀ ਕਿਉਂ ਦਿਖਦੇ ਨੇ ਪੰਜਾਬ ਚ ਸਰਪੰਚ ਪੰਚ ਐਮ ਸੀ ਬਹੁਤ ਸਾਰੇ ਜਥੇਦਾਰ ਬਹੁਤ ਸਾਰੇ ਕਾਂਗਰਸੀ ਸ਼੍ਰੋਮਣੀ ਅਕਾਲੀ ਦਲ ਦੇ ਐਸੇ ਵਿਅਕਤੀ ਜਿਨ੍ਹਾਂ ਕੋਲ ਕੋਈ ਅਹੁਦਾ ਨਹੀਂ ਹੈ ਜਿਹੜੇ ਕਿ ਲਾਲ ਬੱਤੀਆਂ ਲਾਈ ਘੁੰਮ ਰਹੇ ਨੇ ਪੰਜਾਬ ਦੇ ਵਿੱਚ ਉਹ ਉਹਨਾਂ ਦੇ ਉੱਪਰ ਕਿਉਂ ਨਹੀਂ ਗੀਤ ਲਿਖਿਆ ਜਾਂਦਾ ਦੇਖੋ ਜੀ ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਉਹ ਬੰਦੇ ਨੇ ਲਾਲ ਬੱਤੀਆਂ ਲਾਈਆਂ ਹੋਈਆਂ ਪਬਲਿਕ ਨੂੰ ਸਾਰਿਆਂ ਨੂੰ ਪਤਾ ਵੀ ਉਹ ਜਿਨ੍ਹਾਂ ਨੂੰ ਅਲਾਉ ਨਹੀਂ ਹੈਗੀ ਕਿਉਂਕਿ ਸਾਡੇ ਧਰਮ ਦੇ ਵਿੱਚ ਇੱਕ ਚੰਗਾ ਬੰਦਾ ਗਲਤ ਕੰਮ ਕਰੂ ਤਾਂ ਸਾਡੀ ਸਾਰੀ ਪਬਲਿਕ ਦਾ ਨੁਕਸਾਨ ਹੋਊ ਕਿਉਂਕਿ ਸਾਡਾ ਧਾਰਮਿਕ ਬੰਦਾ ਕੋਈ ਵੀ ਆ ਮੈਂ ਕਿਸੇ ਬਾਬੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਪਰ ਜੇ ਉਹੀ ਬੰਦਾ ਕਿਸੇ ਕਾਨੂੰਨ ਦੀ ਉਲੰਘਣਾ ਕਰੂ ਤਾਂ ਦੈਟ ਮੀਨਸ ਤੁਸੀਂ ਦੱਸੋ ਵੀ ਇਹ ਰਾਈਟ ਆ ਕਰਾਉਂਗਾ ਤੁਸੀਂ ਇੱਕ ਚੀਜ਼ ਕੀ ਸਮਝਦੇ ਹੋ ਲਾਲ ਬੱਤੀ ਜਿਹੜੀ ਲਾਈ ਹੋਈ ਹੈ ਬਾਬੇ ਨੇ ਕਿ ਇੱਕ ਹੋਮੇ ਦਾ ਪ੍ਰਤੀਕ ਵੀ ਮੰਨਦੇ ਆ ਸਿੰਗਰਾਂ ਦਾ ਜਦੋਂ ਕਲਮ ਚੱਲਦੀ ਹੈ ਗੀਤ ਲਿਖੇ ਜਾਂਦੇ ਨੇ ਕੀ ਸੋਚ ਕੇ ਲਿਖਦੇ ਹੋ ਕਿ ਹੋਮੇ ਦਾ ਸਭ ਤੋਂ ਵੱਡੀ ਗੱਲ ਆ ਜਿਹੜੀ ਰੌਲਾ ਲਾਲ ਬੱਤੀ ਦਾ ਤੇ ਨਾ ਕਿਸੇ ਗੱਡੀ ਦਾ ਵਾ ਵੀ ਜਿਹੜੀ ਲਾਲ ਬੱਤੀ ਦਾ ਮਤਲਬ ਆ ਵੀ ਮੈਂ ਉੱਚਾ ਦੁਨੀਆ ਥੱਲੇ ਸਾਡੀ ਗੁਰਬਾਣੀ ਦੇ ਵਿੱਚ ਲੱਗੇ ਲਿਖੀਆਂ ਹੋਈਆਂ ਗੱਲਾਂ ਨੇ ਵੀ ਮਿੱਠਤ ਨੀਵੀ ਨਾਨਕਾ ਗੁਣ ਚੰਗੀਆਂ ਤਤ ਵੀ ਸਾਡੀ ਸਿੱਖ ਕੌਮ ਦੇ ਵਿੱਚ ਉੱਚਾ ਉਹੀ ਆ ਜੋ ਆਪਦੇ ਮਨ ਨੀਵਾ ਗੁਰੂ ਗੋਬਿੰਦ ਸਿੰਘ ਕੌਮ ਲਈ ਪਰਿਵਾਰ ਨੂੰ ਵਾਰ ਗਿਆ ਗੁਰੂ ਗੋਬਿੰਦ ਸਿੰਘ ਕੌਮ ਲਈ ਪਰਿਵਾਰ ਨੂੰ ਵਾਰ ਗਿਆ
ਡਰਦਾ ਬਾਬਾ ਲਾਲ ਬੱਤੀ ਗੱਡੀ ਤੋਂ ਤਾਰ ਗਿਆ। ਲਾਲ ਬੱਤੀ ਦਾ ਵਿਸ਼ਾ ਥੋੜਾ ਜਿਹਾ ਕਲੋਜ਼ ਕਰਦੇ ਹਾਂ, ਮੇਨ ਗੱਲ ਦੇ ਉੱਤੇ ਆਉਂਦੇ ਹਾਂ। ਜਿਹੜੀ ਪੰਜਾਬ ਦੀ ਗੱਲ ਤੁਸੀਂ ਬਹੁਤ ਅੱਛੀ ਕੀਤੀ ਹੈ ਕੈਸਟ ਦੇ ਵਿੱਚ, ਕਿੰਗ ਪੰਜਾਬੀ ਕੈਸਟ ਦੇ ਵਿੱਚ, ਜਿਹੜੀ 84 ਦੇ ਦੰਗਿਆਂ ਵਾਲੀ, ਸਾਨੂੰ ਤਾਂ ਇਨਸਾਫ਼ ਚਾਹੀਦਾ 84 ਵਾਲੇ ਦੰਗਿਆਂ ਦਾ। ਗੁਰੀ ਜਿਨ੍ਹਾਂ ਨੇ ਜਿਹੜੀ ਪਹਿਲ ਕੀਤੀ ਹੈ ਕਿ 84 ਦੇ ਦੰਗਿਆਂ ਦੇ ਖਿਲਾਫ਼ ਇੱਕ ਬੜਾ ਅੱਛਾ ਗੀਤ ਲਿਖਿਆ, ਉਹਦੇ ਬਾਰੇ ਵਿਚਾਰ ਚਰਚਾ ਕਰਨੀ ਹੈ। ਕੀ ਲੱਗਿਆ ਤੁਹਾਨੂੰ, ਇੰਨਾ ਸਮਾਂ ਹੋ ਗਿਆ 84 ਤੋਂ ਲੈ ਕੇ ਹੁਣ ਤੱਕ, 25 ਸਾਲ ਹੋ ਗਏ ਤਕਰੀਬਨ, ਕੀ ਕਾਰਨ ਹੈ ਕਿ ਇੰਨੇ ਸਮੇਂ ਬਾਅਦ ਮਿਊਜ਼ਿਕ ਇੰਡਸਟਰੀ ਦੇ ਵਿੱਚ, ਜਾਂ ਤੁਸੀਂ ਇਹ ਸੋਚ ਜਿਹੜੀ ਕਿਵੇਂ ਅਪਣਾਈ ਹੈ? ਮੇਰੀ ਸੋਚ ਤਾਂ ਪਹਿਲਾਂ ਵੀ ਏਦਾਂ ਦੀ ਸੀਗੀ ਤੇ ਅੱਜ ਵੀ ਓਦਾਂ ਦੀ ਆ ਵੀ ਸਾਡੀ ਸਿੱਖ ਕੌਮ ਕਾਨੂੰਨੀ ਲੜਾਈ ਇੱਕੋ ਹਾਰੀ ਆ ਜਿਹੜੀ ਕਿ 84 ਦੇ ਦੰਗੇ ਜੀ। ਵੀ ਮੈਂ ਆਪਣੇ ਅੰਦਰੂਨੀ ਭਾਵਨਾ ਨਾਲ ਇਹ ਸੋਚ ਕੇ ਗੀਤ ਲਿਖਿਆ ਵਾ ਵੀ ਕੋਈ ਵੀ ਇਸ ਟਾਈਮ ਕੋਈ ਸਰਕਾਰ 84 ਦੇ ਦੰਗਿਆਂ ਨੂੰ ਇਨਸਾਫ਼ ਨਹੀਂ ਦੇ ਰਹੀ। ਠੀਕ ਆ ਜੀ, ਜਿੰਨੀਆਂ ਵੀ ਸਰਕਾਰਾਂ ਆਈਆਂ ਉਹ ਲਾਰੇ ਲਾ ਕੇ ਚੱਲੀਆਂ ਗਈਆਂ। ਜੋ ਦਰਦ ਸੀ ਮੈਂ ਗੀਤ ਦੇ ਵਿੱਚ ਬਿਆਨ ਕੀਤਾ ਵੀ ਸਾਡੀ ਲੋਕ ਸਭਾ ਦੇ ਵਿੱਚ ਰੌਲਾ ਪੈਂਦਾ, ਕੁਰਸੀਆਂ ਚੱਲਦੀਆਂ ਨੇ, ਪੱਗਾਂ ਲੈਂਦੀਆਂ ਨੇ। ਮੇਰੇ ਗੀਤ ਦੀ ਸਟਾਰਟਿੰਗ ਇੱਥੋਂ ਵੀ ਲੋਕ ਸਭਾ ਵਿੱਚ ਚੱਲਣ ਕੁਰਸੀਆਂ, ਟੀਵੀ ਦੇ ਵਿੱਚ ਆਉਣ ਸੁਰਖੀਆਂ, ਕਿਉਂ ਨੀ ਕੋਈ ਨਾਂ ਲੈਂਦਾ ਸਾਡੇ ਮਰੇ ਬੰਦਿਆਂ ਦਾ? ਸਾਨੂੰ ਤਾਂ ਇਨਸਾਫ ਚਾਹੀਦਾ 84 ਦੇ ਦੰਗਿਆਂ। ਇਨਸਾਫ ਹੁੰਦੀ ਕਿੱਦਿਆਂ ਟੀਆਂ ਹੋਈਆਂ ਮਾਵਾਂ, ਦੱਸੋ ਲੋਕੋ ਕਿੰਨਾ ਦਾਮ ਕਿੱਦਾਂ ਦਰਦ ਵਧਾਵਾਂ। ਭਲਾ ਕਦੇ ਨੀ ਹੋ ਸਕਦਾ ਹੱਥ ਖੂਨ ਤਿਰੰਗਿਆਂ ਦਾ, ਚਾਹੀਦਾ ਇਨਸਾਫ 84 ਵਾਲੇ ਦੰਗਿਆਂ ਦਾ। ਜਿਹੜੇ ਸੰਜੀਦਾ ਲੋਕ ਨੇ, ਜਿਹੜੇ ਗੰਭੀਰ ਨੇ ਇਹਨਾਂ ਮਸਲਿਆਂ ਦੇ ਉੱਪਰ, ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਨੇ, ਕੀ ਕਹਿ ਰਹੇ ਨੇ, ਉਹਨਾਂ ਦਾ ਕੀ ਰਾਏ ਮਸ਼ਵਰਾ ਗੀਤ ਬਾਰੇ? ਦੇਖੋ ਜੀ, ਇਸ ਗੀਤ ਬਾਰੇ ਤਕਰੀਬਨ ਸਾਰਾ ਪੰਜਾਬ ਹੀ ਨਾਲ ਤੇ ਐਨ ਮੇਰੇ ਪਰਦੇਸੀ ਵੀਰ ਮੈਨੂੰ ਜਿਹੜੇ ਬਾਹਰਲੇ ਮੁਲਕਾਂ ਤੋਂ ਕਾਲਾਂ ਕਰਦੇ ਆ ਜੀ ਵੀ ਅਸੀਂ ਤੇਰੀ ਪੂਰੀ ਸਪੋਰਟ ਕਰਾਂਗੇ ਵੀ ਜੋ ਸੱਚਾ ਦੁਨੀਆਂ ਦੇ ਵਿੱਚ ਆਵੇ, ਕਿਉਂਕਿ ਇਸ ਗੀਤ ਦੇ ਰਾਹੀਂ ਮੈਂ ਮੇਰੇ ਜੋ ਸਾਡੀ ਸਰਕਾਰ ਆ ਜੋ ਜਿਨ੍ਹਾਂ ਨੇ ਸਾਡੇ ਨਾਲ ਧੱਕਾ ਕੀਤਾ, ਮੈਂ ਆਪਦੀ ਆਵਾਜ਼ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ। ਪੰਜਾਬ ਦੇ ਵਿੱਚ ਹੋਰ ਅਲਾਮਤਾਂ ਦਾ ਵੀ ਜ਼ਿਕਰ ਕੀਤਾ ਤੁਸੀਂ ਇਸ ਗਾਣੇ ਦੇ ਵਿੱਚ, ਬੜੀਆਂ ਸਾਰੀਆਂ। ਹਾਂਜੀ, ਇਹਦੇ ਵਿੱਚ ਮੈਂ ਤਕਰੀਬਨ 84 ਦੇ ਦੰਗਿਆਂ ਦੀ ਨਹੀਂ ਗੱਲ ਕੀਤੀ, ਜੋ ਸਾਡੇ ਪੰਜਾਬ ਦੇ ਵਿੱਚ ਵਧੀਕੀਆਂ ਹੋ ਰਹੀਆਂ ਨੇ, ਸਾਡੇ ਪੰਜਾਬ ਨੂੰ ਨੁਕਸਾਨ ਹੋ ਰਿਹਾ ਕਿਸ ਚੀਜ਼ ਤੋਂ? 50% ਨਸ਼ਾ ਭਈਏ ਲੈ ਕੇ ਆਏ ਮੇਰੇ ਪੰਜਾਬ ਚ, 50% ਜੋ ਅੱਜ ਚੋਰੀਆਂ ਹੋ ਰਹੀਆਂ ਨੇ, ਜੱਟਾਂ ਦੀਆਂ ਮੋਟਰਾਂ ਚੋਰੀ ਹੋ ਰਹੀਆਂ ਨੇ, ਜਿਹੜੇ ਕਿ ਜੱਟਾਂ ਨੇ ਆਪਦੇ ਖੇਤਾਂ ਦੀ ਰਾਖੀ ਲਈ ਸੱਦੇ, ਕੰਮ ਕਰਵਾਉਣ ਲਈ ਸੱਦੇ, ਉਹ ਸਾਡੀਆਂ ਜੋ ਹੀ ਮੋਟਰਾਂ ਚੋਰੀ ਕਰ ਰਹੇ ਨੇ। ਤੇ ਹੁਣ ਦੇਖੋ ਲੁਧਿਆਣੇ ਕਿੱਡਾ ਕਾਂਡ ਹੋਇਆ, ਭਾਈਆਂ ਨੇ ਉੱਥੇ ਇਹ ਕੁਛ ਕੀਤਾ, ਮਤਲਬ ਦੇਖਿਆ ਨੀ ਜਾਂਦਾ ਜੋ ਕੁਛ ਉਹਨਾਂ ਨੇ ਸਕੂਟਰ ਤੇ ਹਸਨ ਵਾਈਫ ਜਾਂਦੇ ਸੀ, ਉਹਨਾਂ ਨੂੰ ਉਹਨਾਂ ਦਾ ਸਕੂਟਰ ਜਾਲਤਾ, ਕੇਸ ਪੱਟੇ, ਬਹੁਤ ਕੁਛ ਹੋਇਆ ਜੋ ਮੀਡੀਆ ਨੇ। ਆਸ਼ੂਤੋਸ਼ ਕਾਂਡ ਨੂੰ ਲੈ ਕੇ, ਦਿਵਿਆ ਜੋਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ, ਖਾਸ ਤੌਰ ਤੇ ਲੁਧਿਆਣਾ ਦੇ ਵਿੱਚ, ਇੱਕ ਬੜਾ ਵੱਡਾ ਕਾਂਡ ਵਾਪਰਿਆ। ਉਹ ਪੰਜਾਬ ਜਿਹਦੇ ਵਿੱਚ ਕਦੇ ਲੋਹੜੀਆਂ ਵੜਦੀਆਂ ਸੀਗੀਆਂ, ਜਿਹਦੇ ਵਿੱਚ ਕਦੇ ਧੂਣੀਆਂ ਦੇ ਉੱਪਰ ਲੋਕ ਇਕੱਠੇ ਹੋ ਕੇ ਧੂਣੀ ਸੇਕਦੇ ਹੋਏ ਪੰਜਾਬ ਦੀ, ਪੰਜਾਬੀਅਤ ਦੀ, ਪੰਜਾਬੀ ਸੱਭਿਆਚਾਰ, ਪਿਆਰ ਮੁਹੱਬਤ ਦੀ ਗੱਲ ਕਰਦੇ ਸੀ। ਅਸੋਸੇ ਪੰਜਾਬ ਦੇ ਵਿੱਚ ਲਟਾ ਲਟ ਗੱਡੀਆਂ ਬਲਦੀਆਂ ਨੇ, ਲਟਾ ਲਟ ਸਕੂਟਰ ਦਾ ਜ਼ਿਕਰ ਕੀਤਾ ਇਹਨਾਂ ਨੇ ਕਿ ਹੋਰ ਐਸੇ ਭਾਂਬਰ ਜਗਦੇ ਨੇ ਜਿਨ੍ਹਾਂ ਦੇ ਵਿੱਚੋਂ ਸਾਨੂੰ ਬੋਹ ਆਉਂਦੀ ਹੈ। ਸਹੀ ਗੱਲ ਹੈ ਜੀ, ਜਿੱਥੇ ਕਦੇ ਮੇਲੇ ਲੱਗਦੇ ਸੀ ਉੱਥੇ ਲੱਗਦੀਆਂ ਨੇ ਅੱਗਾਂ। ਮੇਰੇ ਪੰਜਾਬੀਆਂ ਦੀਆਂ ਪੰਜਾਬ ਚ ਕਿਉਂ ਲੈਂਦੀਆਂ ਨੇ ਪੱਗਾਂ? ਸਾਨੂੰ ਲਾਉਣ ਵਾਲੇ ਵੀ ਸਾਡੇ ਨੇ, ਲਾਉਣ ਵਾਲੇ ਵੀ ਸਾਡੇ ਨੇ, ਕਰਵਾਉਣ ਵਾਲੇ ਵੀ ਸਾਡੇ ਨੇ। ਕੀ ਕਾਰਨ ਆ? ਸਾਨੂੰ ਆਪਦੇ ਵਿੱਚ ਕੌਣ ਵੰਡ ਰਿਹਾ? ਅਸੀਂ ਦੈਟ ਮੀਨ ਸਾਡੇ ਕੋਲ ਬ੍ਰੇਨ ਮੁੱਕ ਗਈ, ਅਸੀਂ ਲੋਕਾਂ ਦੇ ਮਗਰ ਲੱਗੇ। ਬਹੁਤ ਸਾਰੇ ਲੋਕ ਨੇ ਜਿਹੜੇ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ, ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਬੜਾ ਵੱਡਾ ਏਜੰਡਾ ਹੈ, ਬੜਾ ਵੱਡਾ ਮੁੱਦਾ ਵੀ ਉਠਾਇਆ ਜਿਨ੍ਹਾਂ ਨੇ 84 ਦੇ ਦੰਗਿਆਂ ਦੇ ਖਿਲਾਫ, ਨਸ਼ਿਆਂ ਦੇ ਖਿਲਾਫ, ਪ੍ਰਵਾਸੀ ਮਜ਼ਦੂਰ ਬਿਹਾਰ ਤੇ ਜਿਹੜੇ ਯੂਪੀ ਤੋਂ ਆਉਂਦੇ ਨੇ ਜਿਨ੍ਹਾਂ ਨੇ ਦੰਗੇ ਕੀਤੇ ਨੇ, ਹੋਰ ਬੜੇ ਮਸਲੇ ਉੱਠੇ ਨੇ, ਉਹਨਾਂ ਲੋਕਾਂ ਦਾ ਕੋਈ ਸਾਥ ਮਿਲਣਾ ਸ਼ੁਰੂ ਹੋਇਆ ਪੰਜਾਬ ਚ? ਮੈਂ ਹਾਂਜੀ, ਸਭ ਤੋਂ ਵੱਡੀ ਗੱਲ ਆਪਣੇ ਜੋ 84 ਦੇ ਦੰਗਿਆਂ ਦੇ ਵਕੀਲ ਨੇ ਦਿੱਲੀ ਤੋਂ ਜੀ ਬਾਬਰ ਸਾਹਿਬ, ਉਹਨਾਂ ਨਾਲ ਮੈਨੂੰ ਗੱਲਬਾਤ ਹੋਈ ਫੋਨ ਤੇ, ਬੜੀ ਸਪੋਰਟ ਕਰ ਰਹੇ ਆ ਦਿੱਲੀ ਸ਼੍ਰੋਮਣੀ ਕਮੇਟੀ ਦੇ ਬੰਦੇ ਜਿੰਨੇ ਜਿਹੜੇ ਇਸ ਕਾਂਡ ਨਾਲ ਸੰਬੰਧਿਤ ਨੇ ਜਾਂ ਜਿਨ੍ਹਾਂ ਦੇ ਦਿਲ ਦੇ ਵਿੱਚ ਦਰਦ ਆ ਇਸ ਦੰਗਿਆਂ ਪ੍ਰਤੀ, ਉਹ ਸਾਰੇ ਲੋਕ ਬੜੇ ਫੋਨ ਕਰਦੇ ਆ ਮੈਨੂੰ, ਸਨਮਾਨ ਲਈ ਪਿੰਡਾਂ ਚ ਫੋਨ ਆ ਰਿਹਾ ਜੀ ਵੀ ਪਹਿਲੀ ਗੱਲ ਹੋਇਆ ਮਿਊਜ਼ਿਕ ਇੰਡਸਟਰੀ ਦੇ ਵਿੱਚ 84 ਦੇ ਦੰਗਿਆਂ ਨੂੰ ਕੋਈ ਲੈ ਕੇ ਆਇਆ ਜੀ, ਲੋਕਾਂ ਦੀਆਂ ਵਧੀਕੀਆਂ ਨੂੰ, ਲੋਕਾਂ ਦੀਆਂ ਜੋ ਲੋਕਾਂ ਨਾਲ ਧੱਕਾ ਹੋ ਰਿਹਾ ਉਹਨਾਂ ਨੂੰ ਸਾਹਮਣੇ ਕੀਤਾ। ਦੇਖੋ ਜੀ, ਕੱਲੀਆਂ 84 ਦੇ ਦੰਗੇ ਮੇਨ ਮੁੱਦਾ, ਜੋ ਸਾਡੇ ਧਰਮ ਦੇ ਨਾਂ ਤੇ ਸਾਡੀਆਂ ਲੁੱਟਾਂ ਹੋ ਰਹੀਆਂ ਨੇ,
तीजी लुट साडी नशे कर रहे मेरे पंजाब नूं। पंजाब दे विच भावें लेबर दी जरूरत है पर पंजाब दे विच लेबर दे नां दे उपर जिहड़ा प्रवास हो रहा है साडे सभ्याचार दा जिहड़ा नाश हो रहा है शायद उहदे जागृति दे विच उहदी सचेत स्थिति जिहड़ी हैगी उह हले नहीं आई। सरकारां सुत्तियां पईआं ने, प्रशासन भी सुत्ता पिआ। कतलोगारत जिहड़ा पंजाब दे विच वधदा जा रहा है, भावें उह खबर अज बठिंडे छपदी है कल जलंधर छपदी है।